ਮੈਂ ਇਸ ਵੇਲੇ ਮਿੰਨੀ ਡੀਅਰ ਸਫਾਰੀ ਦੇ ਵਿੱਚ ਆ। ਤੁਸੀਂ ਵੇਖ ਸਕੋ ਤਸਵੀਰਾਂ ਦੇ ਵਿੱਚ ਕਿ ਇਹ ਉਹ ਜਾਨਵਰ ਨੇ ਜਿਹੜੇ ਬੇਜਵਾਨ ਨੇ ਔਰ ਜਿਨ੍ਹਾਂ ਦੇ ਲਈ ਐਫਰਟਸ ਕੀਤੇ ਜਾ ਰਹੇ ਨੇ ਗਰਮੀ ਤੋਂ ਬਚਾਉਣ ਦੇ ਲਈ। ਇਸ ਤਰ੍ਹਾਂ ਦਾ ਇੱਕ ਮਿੰਨੀ ਜੂ ਹੈ ਔਰ ਡੀਅਰ ਸਫਾਰੀ ਹੈ, ਦੋਵਾਂ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਔਰ ਕਿਸ ਤਰ੍ਹਾਂ ਦੇ ਇਹਨਾਂ ਦਾ ਰੱਖ ਰਖਾਵ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਗਰਮੀ ਨੂੰ ਦੇਖਦਿਆਂ ਹੋਇਆਂ ਇਹਨਾਂ ਦੀ ਦੇਖਰੇਖ ਕੀਤੀ ਜਾਂਦੀ ਹੈ ਔਰ ਕਿੰਨਾ ਇਹ ਮੌਸਮ ਹੈ ਇਹਨਾਂ ਲਈ ਖਤਰਨਾਕ ਹੁੰਦਾ, ਇੱਥੋਂ ਦੇ ਜਿਹੜੇ ਪ੍ਰਬੰਧਕ ਨੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਆਖਿਰਕਾਰ ਕੀ ਸਾਂਭ ਸੰਭਾਲ ਹੈ। ਸਰ, ਕੀ ਨਾਮ ਹੈ ਤੁਹਾਡਾ ਔਰ ਕੀ ਸਾਂਭ ਸੰਭਾਲਣ ਦੀ ਵਧਗੀ ਗਰਮੀ ਦੇ ਵਿੱਚ? ਮੇਰਾ ਨਾਮ ਜਸ਼ਨਦੀਪ ਹੈ ਜੀ, ਅਤੇ ਗਰਮੀ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਗਈ, ਅਤੇ ਗਰਮੀ ਦੇ ਵਿੱਚ ਇਹਨਾਂ ਨੂੰ ਰੱਖ ਰਖਾਵ ਹੈ ਜਿਹੜਾ ਥੋੜ੍ਹਾ ਧਿਆਨ ਜ਼ਿਆਦਾ ਦੇਣਾ ਪੈਂਦਾ, ਅਤੇ ਮੇਨ ਗੱਲ ਇਹਨਾਂ ਦਾ ਮਤਲਬ ਪਾਣੀ ਦਾ ਹੀ ਆਪਾਂ ਜ਼ਿਆਦਾ ਖਿਆਲ ਰੱਖਿਆ ਜਾਂਦਾ ਵੀ ਇਹਨਾਂ ਛੱਪੜਾਂ ਵਗੈਰਾ 'ਚ ਪਾਣੀ ਪੂਰਾ ਫੁੱਲ ਰੱਖਿਆ ਜਾਵੇ, ਕਿਉਂਕਿ ਜਿਹੜੇ ਬਲੈਕ ਬੱਕ ਹੈ ਇਹਨਾਂ ਨੂੰ ਗਰਮੀ ਜ਼ਿਆਦਾ ਲੱਗਦੀ ਹੈ, ਕਿਉਂਕਿ ਪਾਣੀ ਵੀ ਨਹੀਂ ਹੈ ਜ਼ਿਆਦਾ, ਉਹ ਮਤਲਬ ਪਾਣੀ 'ਚ ਜਿਹੜੇ ਸਾਂਬਰ ਹੈ ਉਹ ਤਾਂ ਪਾਣੀ ਵਿੱਚ ਨਹਾ ਨੂੰ ਲੈਂਦੇ। ਤੁਹਾਡੀ ਮਿਹਨਤ, ਤੁਹਾਡੀ ਡਿਊਟੀ ਕਿੰਨੀ ਵੱਧ ਜਾਂਦੀ ਹੈ ਜਦੋਂ ਗਰਮੀ ਵੱਧ ਜਾਂਦੀ? ਗਰਮੀ ਦੇ ਨਾਲ ਨਾਲ ਰੱਖ ਰਖਾਵ ਤੁਸੀਂ ਗੱਲ ਕੀਤੀ ਹੈ, ਕਿੰਨਾ ਚੇਂਜ ਹੋ ਜਾਂਦਾ ਹੈਗਾ ਗਰਮੀ 'ਚ? ਚੇਂਜ ਕਾਫੀ ਹੋ ਜਾਂਦਾ, ਇਹਨਾਂ ਦੀ ਫੀਡ ਦਾ ਵੀ ਧਿਆਨ ਰੱਖਣਾ ਪੈਂਦਾ ਜੀ, ਅਤੇ ਗਲੂਕੋਜ਼ ਵਗੈਰਾ ਸਮੇਂ ਸਮੇਂ ਸਿਰ ਇਹਨਾਂ ਨੂੰ ਦੇਣਾ ਪੈਂਦਾ ਜੀ, ਤਾਂ ਕਿ ਇਹਨਾਂ ਦੀ ਬੋਡੀ 'ਚ ਜਿਹੜੀ ਆਪਣਾ ਪਾਣੀ ਦੀ ਮਾਤਰਾ ਬਣੀ ਰਹੇ ਜੀ, ਅਤੇ ਹਰਾ ਚਾਰਾ ਵੀ ਠੰਡਾ ਦਿੱਤਾ ਜਾਂਦਾ, ਬਾਜਰਾ ਵਗੈਰਾ ਨਹੀਂ ਦਿੱਤਾ ਜਾਂਦਾ। ਡੀਅਰ ਸਫਾਰੀ 'ਚ ਕਿੰਨੇ ਕੁ ਜਾਨਵਰ ਨੇ, ਕਿੰਨੇ ਕੁ ਬਲੈਕ ਬਗਸ ਨੇ ਔਰ ਕਿੰਨੇ ਕੁ ਹੋਰ ਇੱਥੇ ਖਾਸ ਤੌਰ 'ਤੇ ਪੰਛੀ ਵੀ ਕਾਫੀ ਵੱਡੀ ਗਿਣਤੀ 'ਚ ਰਹਿੰਦੇ ਨੇ? ਹਾਂਜੀ, 80 ਤੋਂ 90 ਦੇ ਆਸ ਪਾਸ ਬਲੈਕ ਬਕ ਨੇ ਜੀ, ਬਾਕੀ 60-70 ਹੈਗੇ ਜੀ ਆਪਣੇ ਸਾਂਬਰ ਜੀ, ਬਾਕੀ ਸਪੋਟਡ ਡੀਅਰ ਨੇ 50 ਤੋਂ 60 ਦੇ ਵਿੱਚ, ਕਿਉਂਕਿ ਹੁਣ ਇਹਨਾਂ ਦਾ ਨਵਾਂ ਬਰਥ ਵੀ ਹੋਇਆ ਅਤੇ ਇਹਨਾਂ ਦੀ ਗਿਣਤੀ ਵਗੈਰਾ ਦੁਬਾਰਾ ਹੋਏਗੀ, ਅਤੇ ਇਸ ਨਾਲ ਨਾਲ ਬਸ ਜਿਹੜੇ ਰੋਜ਼ ਹੈ ਜੋ ਥੋੜ੍ਹੇ ਘੱਟ ਨੇ। ਮਿੰਨੀ ਜੂ ਨਾਲ ਹੈ, ਉੱਥੇ ਵੀ ਲੈਪਰਡਸ ਨੇ, ਹੋਰ ਕਾਫੀ ਜਾਨਵਰ ਨੇ, ਉਹਨਾਂ ਦਾ ਰੱਖ ਰਖਾਵ ਕਿਵੇਂ ਚੇਂਜ ਹੈ ਪਹਿਲਾਂ ਦੇ ਮੁਕਾਬਲੇ? ਕਿਵੇਂ ਉਹਨੂੰ ਪਾਣੀ ਵਗੈਰਾ ਦਿੰਦੇ ਹੋ, ਕੀ ਖਾਸ ਪ੍ਰਬੰਧ ਕਰਨੇ ਪੈਂਦੇ ਗਰਮੀ ਤੋਂ ਬਚਾਉਣ ਵਾਸਤੇ? ਲੈਪੜਾਂ 'ਚ ਇਹਨਾਂ ਨੂੰ ਕੂਲਰ ਵਗੈਰਾ ਲਾਏ ਜਾਂਦੇ ਜੀ, ਰਾਤ ਨੂੰ ਅੰਦਰ ਹੁੰਦੇ ਜੀ ਉਹ, ਬਾਹਰ ਆਪਣਾ ਫਾਊਂਟੇਨ ਵਗੈਰਾ ਭਾਰੇ ਲਾਏ ਜਾਂਦੇ ਇਹਦੇ, ਤਾਂ ਕਿ ਉਹ ਆਪਣੇ ਹੱਟ ਥੱਲੇ ਬੈਠੇ ਰਹਿਣ ਅਤੇ ਉਹਨਾਂ ਨੂੰ ਟੈਂਪਰੇਚਰ ਜਿਹੜਾ ਘੱਟ ਰਹੇ। ਲੋਕ ਕਿੰਨੇ ਕੁ ਆ ਰਹੇ ਗਰਮੀ ਦੇ ਵਿੱਚ? ਲੋਕ ਨਜ਼ਰ ਨਹੀਂ ਆ ਰਹੇ ਉਹਨੇ ਜਿੰਨੇ ਪਹਿਲਾਂ ਇੱਥੇ ਵੇਖਿਆ ਸੀ, ਪਹਿਲਾਂ ਲੋਕ ਹੁੰਦੇ ਸੀ, ਦੇਖਣ ਵਾਲੇ ਨਹੀਂ ਆ ਰਹੇ? ਲੋਕ ਬਹੁਤ ਘੱਟ ਗਏ ਜੀ ਅੱਗੇ ਨੂੰ, ਗਰਮੀ ਦਾ ਕਰਕੇ ਆਪਾਂ ਵੀ ਘਰੋਂ ਤੋਂ ਨਿਕਲਣ ਤੋਂ ਪਰਹੇਜ਼ ਕਰਦੇ ਹਾਂ ਗਰਮੀ 'ਚ, ਇਸ ਕਰਕੇ ਵਿਜ਼ਟਰ ਬਹੁਤ ਘੱਟ ਨੇ ਅਤੇ ਠੰਡ ਦੇ ਮੁਕਾਬਲੇ ਕਾਫੀ ਘੱਟ ਨੇ। ਹੋਰ ਕੀ ਕੁਛ ਇਹਨਾਂ ਚੀਤਿਆਂ ਵਾਸਤੇ ਹੋਰ ਕੀ ਕੁਛ ਕਰ ਰਹੇ ਹੋ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਟੈਂਪਰੇਚਰ ਬਹੁਤ ਜ਼ਿਆਦਾ ਵੱਧ ਗਿਆ ਹੈਗਾ, ਹੋਰ ਰੱਖ ਰਖਾਵ ਡਾਇਟ ਦੇ ਨਾਲ ਨਾਲ ਕੀ ਕੀ ਚੀਜ਼ਾਂ ਸਾਵਧਾਨੀ ਰੱਖਦੇ ਹੋ? ਡਾਇਟ ਦਾ ਹੀ ਧਿਆਨ ਰੱਖਿਆ ਜਾਂਦਾ ਜੀ, ਬਾਕੀ ਮੇਨ ਇਹਨਾਂ ਦਾ ਮਤਲਬ ਕੂਲਰ ਵਗੈਰਾ ਲਗਾਏ ਜਾਂਦੇ ਅੰਦਰ, ਰਾਤ ਨੂੰ ਵੀ ਕੂਲਰ ਚੱਲਦੇ ਨੇ, ਬਾਹਰ ਪਹਾਰੇ ਵਗੈਰਾ ਚੱਲਦੇ ਨੇ, ਅਤੇ ਗਲੂਕੋਜ਼ ਵਗੈਰਾ ਦਿੱਤਾ ਜਾਂਦਾ ਇਹਨਾਂ ਨੂੰ। ਕੀ ਲੱਗਦਾ ਕਿੰਨੇ ਦਿਨ ਹੋਰ ਮੌਸਮ ਗਰਮ ਰਹੇਗਾ? ਕਹਿ ਰਹੇ ਕਿ ਆਉਣ ਵਾਲੇ 15-20 ਦਿਨ ਦਾ ਗਰਮ ਹੈਗਾ ਟੈਂਪਰੇਚਰ, ਤੁਹਾਡੀ ਦਿੱਕਤ ਕਿੰਨੀ ਵੱਧ ਜਾਂਦੀ ਹੈ? ਸਾਂਭ ਸੰਭਾਲ ਦਾ ਕੰਮ ਕਿੰਨਾ ਵੱਧ ਜਾਂਦਾ? ਸਾਂਭ ਸੰਭਾਲ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ ਵੀ ਕਾਫੀ ਵੱਧ ਜਾਂਦਾ ਇਹਨਾਂ ਦਾ, ਡਾਇਟ ਦਾ ਵੀ ਧਿਆਨ ਰੱਖਣਾ ਪੈਂਦਾ, ਪਾਣੀ ਦਾ ਵੀ, ਕਿਉਂਕਿ ਪਾਣੀ ਇਸ ਵਾਰ ਬਹੁਤ ਜ਼ਰੂਰੀ, ਪਾਣੀ ਦਾ ਪਿਛਲੀ ਇਹਨਾਂ ਨੇ ਮੋਟਰ ਲਗਵਾਈ ਆ, ਡੀ ਅਫਸਰ ਨੇ ਸੋਲਰ ਮੋਟਰ ਲੱਗੀ ਹੈ ਜਿੱਥੇ ਤੁਹਾਨੂੰ ਤੁਸੀਂ ਦੇਖ ਕੇ ਆਏ ਹੋ ਗੇਟ 'ਤੇ, ਸੋਲਰ ਮੋਟਰ ਦਾ ਕਰਕੇ ਪਿਛਲੇ ਟਾਈਮ 'ਚ ਆਪਣੇ ਕੁਛ ਦਿਨਾਂ 'ਚ ਲਾਈਟ ਵਗੈਰਾ ਆਪਣਾ ਕੱਟ ਲੱਗਦਾ ਜੀ, ਉਸ ਕਰਕੇ ਉਹਦੇ ਨਾਲ ਕਾਫੀ ਮਦਦ ਮਿਲੀ ਹੈ ਜੀ, ਜਿਹੜੇ ਮਤਲਬ ਇੱਧਰ ਪੌਂਡ ਵਗੈਰਾ ਬਣੇ ਹੋਏ ਨੇ ਉਹ ਫੁੱਲ ਰੱਖਣੇ ਪੈਂਦੇ ਪਾਣੀ ਦੇ। ਬਿਲਕੁਲ, ਬਠਿੰਡਾ ਦੇ ਡੀਅਰ ਸਫਾਰੀ ਮਿੰਨੀ ਜੂ ਦੇ ਵਿੱਚ ਅਸੀਂ ਆਏ ਔਰ ਆਖਿਰਕਾਰ ਪੰਛੀ ਕਿਵੇਂ ਰਹਿੰਦੇ ਨੇ, ਜਾਨਵਰ ਕਿਵੇਂ ਰਹਿੰਦੇ ਨੇ, ਕਿਉਂਕਿ ਟੈਂਪਰੇਚਰ ਦਿਨੋਂ ਦਿਨ ਵੱਧ ਰਿਹਾ, ਮੌਸਮ ਵਿਗਿਆਨੀ ਇਹੀ ਕਹਿੰਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਾ ਹੈ ਜਿਹੜਾ ਉਹ 40-47 ਤੋਂ ਹੋਰ ਕ੍ਰੋਸ ਹੋ ਕੇ ਅੱਗੇ ਪਾਰਾ ਹੈ ਜਿਹੜਾ ਹੋਰ ਵੱਧ ਸਕਦਾ, ਤਾਂ ਕਰਕੇ ਰੱਖ ਰਖਾਵ ਨੇ ਇਹਨਾਂ ਪੰਛੀਆਂ ਦੇ, ਜਾਨਵਰਾਂ ਦੇ, ਬੇਜਵਾਨਾਂ ਦੇ, ਠੰਡਕ ਇਹਨਾਂ ਨੂੰ ਪਹੁੰਚਾਈ ਜਾ ਰਹੀ ਹੈ ਔਰ ਖਾਸ ਤੌਰ 'ਤੇ ਪਾਣੀ ਤੋਂ ਲੈ ਕੇ ਛਾਂ ਦਾ ਪ੍ਰਬੰਧ ਹੈ ਜਿਹੜਾ ਡੀਅਰ ਸਫਾਰੀ ਦੇ ਵਿੱਚ ਲਗਾਤਾਰ ਕੀਤਾ ਜਾ ਰਿਹਾ।